वाहेगुरु जी का खालसा वाहेगुरु जी की फतेह। अनमोल विचार चैनल विच तुहाडा स्वागत है। अपनी अज दी वीडियो दा विषय है अमृत वेला। तो अज दी वीडियो उन्हां दे लई आ जो कह देंदे ने कि असीं अमृत वेले उठना चाहुंदे आ, पर की करिए साडे कोलों अमृत वेले उठिया नहीं जांदा। अते ओह कहिंदे ने कि असीं बहुत कोशिशां करके देख लईआं ने, असीं अलार्म लगा लगा के देख लिया है, असीं घरदिआं नूं कहिंदे आ कि आवाज़ मार के उठा दो, पर फिर भी साडे कोलों अमृत वेले उठिया नहीं जांदा। कई बार जाग आ जांदी आ, अलार्म बंद करके फिर तो सौ जाने, सवेरे सवेरे सानू आलस पैंदा है, सुस्ती पैंदी आ, नींद घेरा पाउंदी आ। भाव कि अमृत वेले ना उठण दे पता नहीं किन्ने कारण वीर ते भैणां दसदे ने, पर अज दी वीडियो दे विच आपां जिहड़ी जुगती आप जी दे नाल सांझी करन जा रहे हैं ना, इह जुगती नूं अपना के साडे उत्ते सतगुर सच्चे पातशाह दी किरपा जरूर वरतेगी। भाव कि साडा अमृत वेला पक्का जरूर हो जाएगा। असी भी अमृत वेले उठ के अपने गुरु नानक पातशाह जी की कृपा उन्हां दी बरकत हासिल कर पावांगे। इस करके अपनी अज दी पूरी वीडियो नूं जरूर सुनना अते सारयां दे चरणां दे विच बेनती है कि आप भी इस जुगती नूं अपनाउणा अते होरां नूं भी अमृत वेले दे नाल जोड़न दी पूरी पूरी कोशिश करनी, क्योंकि संत महापुरख जी कहिंदे साडा आप अमृत वेले उठ के जिन्ना भला हुंदा है उदों दुखना चुगना भला तां हुंदा है जदों असीं किसी होर नूं अमृत वेले नाल जोड़न दी कोशिश करते हैं, क्योंकि आपां सिर्फ कोशिश कर सकते हैं, किरपा उस मालक ने करनी है अते किरपा उन्हां दे उत्ते हुंदी है जिन्हां दा सचमुच भला होना होवे, जिन्हां दे नाल कुछ चंगा होना होवे, जिन्हां नूं कोई वड्डी दात सतगुर सच्चे पातशाह ने झोली दे विच पाउणी होवे ना, सब तो पहला उन्हां नूं अमृत वेले दी दात मिलदी है। इस करके आप भी अमृत वेले उठण दी कोशिश करनी अते अपने परिवार दे जीआं नूं अमृत वेले नाल जोड़न दी कोशिश करदे रहना चाहीदा है। एक ना एक दिन साडे उत्ते सतगुर सच्चे पातशाह जरूर किरपा करनगे। तो फिर अज दी वीडियो दे विच आपां अमृत वेले उठण दी उस जुगती बारे गल करन जा रहे हां, पर सब तो पहला सारयां दे चरणां दे विच बेनती कि एक वार कमेंट बॉक्स दे विच जाके धन गुरु नानक देव जी जरूर लिख के आउणा, क्योंकि देखो जी गुरु नानक पातशाह की कृपा तो बिना असी कख दे भी नहीं हाँ, पर जेकर वह सतगुरु सच्चे पातशाह की कृपा साडे उत्ते हो गई तो फिर असी कख तो भी लखां करोड़ां दे बंदियां देर नहीं लगनी। तो फिर गुरु नानक पातशाह जी का नाम जपना उन्हां दी सिफत सलाह करन दा एक भी मौका हथों गवाउणा नहीं है। तो आओ अज दी वीडियो शुरू करते हैं। देखो जी जो कहिंदे आ ना कि साडे कोलों अमृत वेले उठिया नहीं जांदा, सब तो पहला उन्हां दे लई जानना बहुत जरूरी आ कि अमृत वेला साडियां खुशियां बरकतां तंदरुस्ती दा वेला है। इह वेला बड़ा ही पावरफुल आ। इस वेले दे विच ही साडियां सारियां खुशियां ने, क्योंकि इस वेले दे विच गुरु नानक पातशाह जी दीआं बरकतां रहमतां हुंदीआं ने। गुरु नानक पातशाह साडे उत्ते कृपा करदे ने। अमृत वेला समझो गुरु नानक पातशाह दी मिठी अते निघी गोद दा आनंद, अते जो मनुख इस गोद दा आनंद माण लैंदे ने ना उहनां नूं दुनिया दे सारे आनंद फिक्के लगते हैं। तो फिर जेकर असी अपनी जिंदगी विच सब कुछ हासिल करना चाहते हैं ना तो सानू अमृत वेले उठना पैना है। पर जो कहिंदे ने कि अमृत वेले उठिया नहीं जांदा, उन्हां लई इह भी जानना जरूरी आ कि आपां आम ही आ दुनिया दे विच देखदे आ, इह अपने नाल खुद दे नाल भी बीतिया होवेगा कि आपां जदों भी कोई काम कार शुरू करन जांदे आ तो सानू कई लोग कई तरह दीआं सलाहां दिंदे ने। ਉਹ ਸਲਾਹਾਂ ਦੇ ਵਿੱਚੋਂ ਕਈ ਸਲਾਹਾਂ ਢੇਰੀ ਢਾਉਣ ਵਾਲੀਆਂ ਹੁੰਦੀਆਂ ਨੇ ਅਤੇ ਕਈ ਵਾਰ ਅਸੀਂ ਉਹਨਾਂ ਦੀ ਗੱਲ ਮੰਨ ਵੀ ਲੈਂਦੇ ਹਾਂ। ਅਸੀਂ ਗੱਲਾਂ ਵਿੱਚ ਆ ਕੇ ਉਹ ਕੰਮ ਕਰਨਾ ਉੱਥੇ ਹੀ ਠੱਪ ਕਰ ਦਿੰਦੇ ਹਾਂ, ਕਿਉਂਕਿ ਦੇਖੋ ਜੀ ਚੰਗੇ ਪਾਸੇ ਲੱਗਣਾ ਬਹੁਤ ਔਖਾ ਹੈ। ਚੰਗੇ ਪਾਸੇ ਜਦੋਂ ਵੀ ਆਪਾਂ ਲੱਗਣਾ ਸ਼ੁਰੂ ਕਰਦੇ ਹਾਂ ਨਾ ਸਾਡੇ ਰਸਤੇ ਦੇ ਵਿੱਚ ਬਹੁਤ ਮੁਸੀਬਤਾਂ ਬਹੁਤ ਮੁਸ਼ਕਲਾਂ ਆਉਂਦੀਆਂ ਨੇ, ਪਰ ਜੋ ਮਨੁੱਖ ਉਹ ਮੁਸੀਬਤਾਂ ਮੁਸ਼ਕਲਾਂ ਚੁਣੌਤੀਆਂ ਦਾ ਸਾਹਮਣਾ ਕਰਦੇ ਨੇ ਉਹਨਾਂ ਨੂੰ ਪਾਰ ਕਰ ਜਾਂਦੇ ਨੇ, ਉਹ ਆਪਣੇ ਚੰਗੇ ਸਮੇਂ ਦੇ ਵਿੱਚ ਜਾ ਪਹੁੰਚਦੇ ਨੇ। ਪਰ ਜੋ ਇਹਨਾਂ ਮੁਸੀਬਤਾਂ ਮੁਸ਼ਕਲਾਂ ਤੋਂ ਡਰ ਜਾਂਦੇ ਨੇ ਉਹ ਕਦੇ ਵੀ ਆਪਣੀ ਮੰਜ਼ਿਲ ਤੱਕ ਨਹੀਂ ਪਹੁੰਚ ਪਾਉਂਦੇ। ਬਸ ਉਸੇ ਹੀ ਤਰ੍ਹਾਂ ਅੰਮ੍ਰਿਤ ਵੇਲਾ ਸਾਡੀਆਂ ਬਰਕਤਾਂ ਸਾਡੀਆਂ ਖੁਸ਼ੀਆਂ ਦਾ ਵੇਲਾ ਹੈ, ਪਰ ਇਹ ਵੇਲੇ ਦੇ ਵਿੱਚ ਸਭ ਤੋਂ ਵੱਡੀ ਰੁਕਾਵਟ ਆ ਸਾਡਾ ਆਲਸ, ਸਾਡੀ ਨੀਂਦ ਜਿਹੜੀ ਸਵੇਰੇ ਸਵੇਰੇ ਅੰਮ੍ਰਿਤ ਵੇਲੇ ਸਾਡੇ ਤੇ ਸਭ ਤੋਂ ਵੱਧ ਜ਼ੋਰ ਪਾਉਂਦੀ। ਜੋ ਮਨੁੱਖ ਇਸ ਨੀਂਦ ਨੂੰ ਇਹ ਆਲਸ ਨੂੰ ਹਰਾ ਲੈਂਦੇ ਆ ਨਾ ਸਮਝੋ ਉਹਨਾਂ ਨੇ ਸਾਰੀ ਦੁਨੀਆਂ ਜਿੱਤ ਲਈ। ਤਾਂ ਇਸ ਕਰਕੇ ਆਪਾਂ ਵੀ ਆਪਣੇ ਆਲਸ ਨੀਂਦ ਤੋਂ ਛੁਟਕਾਰਾ ਪਾ ਕੇ ਅੰਮ੍ਰਿਤ ਵੇਲੇ ਉੱਠਣਾ ਹੈ।
ਤਾਂ ਜੇਕਰ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ ਨਾ, ਇੱਕ ਵਾਰ ਆਪਣੇ ਮਨ ਨੂੰ ਇੱਕ ਲਾਲਚ ਦੇ ਦਿਓ। ਲਾਲਚ ਕਿਹਦਾ ਦੇਣਾ ਹੈ? ਜੋ ਚੀਜ਼ ਸਾਨੂੰ ਚਾਹੀਦੀ ਹੈ, ਜਿਹੜੀ ਦਾਤ, ਜਿਹੜੀ ਇੱਛਾ ਅਸੀਂ ਪੂਰੀ ਕਰਵਾਉਣਾ ਚਾਹੁੰਦੇ ਹਾਂ, ਤਾਂ ਪਹਿਲਾਂ ਬਿਸਤਰ ਦੇ ਉੱਪਰ ਬੈਠਿਆ ਬੈਠਿਆ ਆਪਣੇ ਉਸ ਸੁਪਨੇ ਬਾਰੇ ਸੋਚਣਾ ਹੈ ਕਿ ਮੈਨੂੰ ਆਪਣੀ ਜ਼ਿੰਦਗੀ ਦੇ ਵਿੱਚ ਕੀ ਚਾਹੀਦਾ ਹੈ, ਮੈਂ ਕੀ ਹਾਸਲ ਕਰਨਾ ਚਾਹੁੰਦਾ ਹਾਂ, ਮੈਂ ਕੀ ਬਣਨਾ ਚਾਹੁੰਦਾ ਹਾਂ। ਪਹਿਲਾਂ ਆਪਣੀ ਉਸ ਇੱਛਾ ਬਾਰੇ ਸੋਚਣਾ ਅਤੇ ਫਿਰ ਇਹ ਸੋਚਣਾ ਕਿ ਮੇਰੀ ਇਹ ਇੱਛਾ ਅਰਦਾਸ ਅੰਮ੍ਰਿਤ ਵੇਲੇ ਦੇ ਵਿੱਚ ਪੂਰੀ ਹੋ ਸਕਦੀ ਆ, ਅੰਮ੍ਰਿਤ ਵੇਲੇ ਦੇ ਵਿੱਚ ਹੀ ਪੂਰੀ ਹੋਵੇਗੀ। ਤਾਂ ਦੇਖਣਾ, ਜਦੋਂ ਆਪਾਂ ਆਪਣੀ ਇੱਛਾ ਆਪਣੇ ਸੁਪਨੇ ਬਾਰੇ ਸੋਚਾਂਗੇ ਨਾ ਅਤੇ ਇਹ ਸੋਚਾਂਗੇ ਕਿ ਇਹ ਦਾਤ ਮੈਨੂੰ ਅੰਮ੍ਰਿਤ ਵੇਲੇ ਵਿੱਚ ਮਿਲਣੀ ਆ, ਤਾਂ ਫਿਰ ਅੰਮ੍ਰਿਤ ਵੇਲਾ ਜ਼ਰੂਰ ਬਣ ਜਾਵੇਗਾ। ਇੱਕ ਵਾਰ ਆਪਣੇ ਮਨ ਨੂੰ ਲਾਲਚ ਦੇ ਕੇ ਇਹ ਆਦਤ ਪਾ ਲਓ, ਬਸ ਬਾਅਦ ਦੇ ਵਿੱਚ ਆਪਣੇ ਆਪ ਕਿਰਪਾ ਵਰਤ ਜਾਵੇਗੀ। ਇਹ ਲਾਲਚ ਕਦੋਂ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਦਾ ਪ੍ਰੇਮ ਪਿਆਰ ਬਣ ਜਾਵੇਗਾ ਨਾ, ਸਾਨੂੰ ਪਤਾ ਨਹੀਂ ਲੱਗਣਾ। ਪਰ ਇੱਕ ਵਾਰ ਕੋਈ ਵੀ ਕੋਸ਼ਿਸ਼ ਕਰੋ, ਭਾਵੇਂ ਲਾਲਚ ਦੋ ਭਾਵੇਂ ਡਰਾਓ, ਤੋਂ ਅੰਮ੍ਰਿਤ ਵੇਲੇ ਦੇ ਨਾਲ ਜੋੜੋ। ਤਾਂ ਸਭ ਤੋਂ ਸੌਖੀ ਯੁਗਤ ਇਹ ਆ ਕਿ ਆਪਣੀ ਇੱਛਾ ਬਾਰੇ ਸੋਚ ਕੇ ਅੰਮ੍ਰਿਤ ਵੇਲੇ ਦੀ ਅਰਦਾਸ ਕਰਨੀ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਮੇਰੇ ਉੱਤੇ ਕਿਰਪਾ ਕਰੋ, ਮੇਰੀ ਝੋਲੀ ਦੇ ਵਿੱਚ ਅੰਮ੍ਰਿਤ ਵੇਲੇ ਦੀ ਦਾਤ ਪਾਓ। ਤਾਂ ਦੇਖਣਾ, ਸਾਡਾ ਵੀ ਅੰਮ੍ਰਿਤ ਵੇਲਾ ਜ਼ਰੂਰ ਬਣ ਜਾਵੇਗਾ। ਇਹ ਅੱਜ ਹੀ ਰਾਤ ਨੂੰ ਕਰਕੇ ਜ਼ਰੂਰ ਦੇਖਣਾ। ਤਾਂ ਦੇਖਣਾ, ਸਵੇਰੇ ਹੀ ਖੁਸ਼ਖਬਰੀ ਮਿਲੇਗੀ, ਭਾਵ ਕਿ ਸਾਨੂੰ ਸਵੇਰੇ ਆਪਣੇ ਆਪ ਜਾਗ ਜ਼ਰੂਰ ਆਵੇਗੀ, ਸਾਡੇ ਗੁਰੂ ਚਰਨਾਂ ਦਾ ਪ੍ਰੇਮ ਪਿਆਰ ਬਣ ਜਾਵੇਗੀ। ਪਰ ਕੋਸ਼ਿਸ਼ ਜ਼ਰੂਰ ਕਰਨੀ ਆ। ਤਾਂ ਜਿੰਨਾ ਦੇ ਵੀ ਮਨ ਦੀ ਇੱਛਾ ਹੈ ਕਿ ਉਹ ਸਵੇਰੇ ਅੰਮ੍ਰਿਤ ਵੇਲੇ ਉੱਠਣਾ ਚਾਹੁੰਦੇ ਨੇ, ਉੱਠ ਕੇ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਯਾਦ ਕਰਨਾ ਚਾਹੁੰਦੇ ਨੇ, ਉਹਨਾਂ ਦੀ ਮਿੱਠੀ ਅਤੇ ਨਿੱਘੀ ਗੋਦ ਦਾ ਆਨੰਦ ਮਾਨਣਾ ਚਾਹੁੰਦੇ ਨੇ, ਉਹ ਅੱਜ ਤੋਂ ਹੀ ਇਹ ਯੁਗਤੀ ਅਪਣਾਓ। ਬਿਸਤਰ ਦੇ ਉੱਪਰ ਬੈਠਿਆ ਬੈਠਿਆ ਆਪਣੀ ਇੱਛਾ ਦੇ ਬਾਰੇ, ਆਪਣੇ ਗੁਰੂ ਅਤੇ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸ ਬੇਨਤੀ ਕਰਕੇ ਸੌਣਾ ਕਿ ਪਾਤਸ਼ਾਹ ਮੈਨੂੰ ਅੰਮ੍ਰਿਤ ਵੇਲੇ ਆਪ ਉਠਾ ਦੇਣਾ। ਗੁਰੂ ਨਾਨਕ ਪਾਤਸ਼ਾਹ ਜੀ ਜ਼ਰੂਰ ਕਿਰਪਾ ਕਰਦੇ ਨੇ ਅਤੇ ਕੁਝ ਆਦਤਾਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਉਣੀਆਂ ਕਿ ਜਲਦੀ ਸੌਣ ਦੀ ਆਦਤ ਪਾਉਣੀ ਆ, ਥੋੜ੍ਹੀ ਜਿਹੀ ਭੁੱਖ ਰੱਖ ਕੇ ਸੌਣਾ ਹੈ ਅਤੇ ਮੂਲ ਮੰਤਰ ਜੀ ਦਾ ਜਾਪ ਕਰਕੇ ਕੀਰਤਨ 16 ਸਾਹਿਬ ਜੀ ਦਾ ਪਾਠ ਕਰਕੇ ਗੁਰੂ ਚਰਨਾਂ ਅੱਗੇ ਅਰਦਾਸ ਬੇਨਤੀ ਕਰਕੇ ਸੌਣਾ ਹੈ। ਤਾਂ ਦੇਖਣਾ, ਸਾਡਾ ਵੀ ਅੰਮ੍ਰਿਤ ਵੇਲਾ ਜ਼ਰੂਰ ਬਣ ਜਾਵੇਗਾ ਅਤੇ ਦੇਰ ਅੰਮ੍ਰਿਤ ਵੇਲਾ ਬਣਨ ਦੀ ਆ। ਜਿਸ ਦਿਨ ਵੀ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿੱਤਾ, ਸਮਝੋ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਰਕਤ ਕਿਰਪਾ ਸਾਡੇ ਉੱਤੇ ਵਰਤਣੀ ਸ਼ੁਰੂ ਹੋ ਗਈ। ਫਿਰ ਆਓ, ਅੱਜ ਤੋਂ ਹੀ ਆਪ ਵੀ ਕੋਸ਼ਿਸ਼ ਕਰੀਏ, ਆਪ ਵੀ ਅੰਮ੍ਰਿਤ ਵੇਲੇ ਉੱਠੀਏ, ਆਪਣੇ ਪਰਿਵਾਰ ਦੇ ਜੀਆਂ ਨੂੰ ਵੀ ਅੰਮ੍ਰਿਤ ਵੇਲੇ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰੀਏ। ਬਾਕੀ ਕਿਰਪਾ ਉਸ ਵਾਹਿਗੁਰੂ ਅਕਾਲ ਪੁਰਖ ਜੀ ਨੇ ਕਰਨੀ ਆ।